दोस्तों पंजाबी सिनेमा फॉर यू ते मैं इकबाल सिंह चाना तुहाडा सारिआं दा स्वागत करदा हाँ। ते आओ आपां करदे हाँ गल्लां सिनेमे दीआं। दोस्तों अज मैं गल करनी आ एक जिहड़ी बहुत वड्डी घटना वापरी आ पंजाबी सिनेमे विच उस दे बारे। तुसीं सारे जानदे ही हो साडे गिप्पी गरेवाल साहब दे घर ते कनेडा विच गोलियां चलियां, कार ते भी गोलियां चलियां, ते उसने इत्थे चैनलां ते इंटरव्यू भी दिते और उसदे इंटरव्यू विच उसदा उतरिया होया चेहरा भी सानू वेखण नू मिलिया। दोस्तों ये खबर माड़ी है, ये जो कुछ वापरिया ये वापरना नहीं चाहिदा सी, पर मैं इस सब कुछ वापरन दे पिछे जिहड़ियां गल्लां हन उन्हां बारे भी तुहाडे नाल जिक्र करना चाहांगा, करना भी चाहिदा आ। ते दोस्तों आपां इस मुद्दे ते गल करिए, मेरी तुहानू बेनती आ कि हेठां घंटी जी ते उंगली जरूर ला दिओ। उंगली लाउण नाल तुसीं साडे सबसक्राइबर बन जाणा आ, ते ज्यों ही साडी वीडियो अपलोड होया करनी आ तुहाडे फोन विच सीधी उहदी नोटिफिकेशन पहुँच जा करनी आ, तुहाडा साडा नाता भी जुड़िया रहना आ, ते तुहानू सिनेमे बारे सच्चियां सच्चियां ते खरियां खरियां गल्लां भी सुणन नू मिलदियां रहणियां आ। ते दोस्तों हुण मैं पिछले हफ्ते जिहड़ा एक गिप्पी गरेवाल कांड होया आ उसदे संदर्भ विच कुछ विचारन योग गल्लां करांगा। दोस्तों पंजाबी विच बहुत सारियां कहावतां हन जिहड़ियां बड़ा सच भी बयान करदियां हन ते उहनां दा प्रभाव भी साडे जीवन ते पैंदा आ। एक तां कहावत आ जिहड़ी कि मैं इस प्रोग्राम दे थंबनेल ते पाई आ, वे छतीरां नूं जफ्फे ना मारो। कहावत आ ना, जात दी कोड कर ली ते छतीरां नूं जफ्फे। भाई तुसीं फिल्मां बनाउण आए आ, तुसीं फिल्मां बनाओ, तुसीं पंगेबाजी विच ना पवो। पर दोस्तो साडे पंजाबी सिनेमे दी इह वी बड़ी वड्डी त्रासदी आ कि इह सिनेमा कई ग्रुपां विच वंडिया आ और सारे ग्रुपां दा आपस विच इट कुत्ते दा वैर है। असीं तां सिनेमे दा उह वी युग देखिया सी पर वड्डियां वड्डियां मल्टी कास्ट फिल्मां बनदियां सी जिहड़ां विच बड़े दिग्गज स्टार मिल के कम करदे सी। की असीं पंजाबी विच अजिहा वेख सकदे आ? कदे वी नहीं। की तुसीं इमेजिन कर सकदे आ कि तुसीं एक फिल्म विच गिप्पी गरेवाल, दलजीत दसांझ, अमरिंदर गिल ते एमी विर्क नू इकट्ठिआं देख पाओगे? कदे वी नहीं वेख पाओगे। पर असीं हिंदी विच इह बड़ा कुछ वेख्या आ। उत्थे इस लई हो जांदा सी वी एक्टर अपना रोल देखदा सी वी मेरा रोल तां दूजे नालों नीवां नहीं होना चाहीदा, पर इकट्ठिआं कम करन विच कोई हर्ज वी नहीं आ। उल्टा फिल्म वड्डी बन जांदी आ ते उसदा फायदा सारिआं नूं होणा आ। पर भाई साडे तां इत्थे इट कुत्ते दा वैर पाया आ, इहनां दी आपस विच बोलचाल बंद आ, सारा सिनेमा ग्रुपिज़म च वंडिआ आ और इक दूजे नूं नीवां दिखाउण लई छतीरां नूं जफ्फे पाई जांदे आ। सिनेमा बनाउणा तां भुल्ली गए आ, बस सिनेमे नूं हाइप किदां देनी आ। इहनां नूं शायद इह वहम पै गया सी वी आपां हाइप देवांगे तां फिल्म चल जांदी आ। कैरी ऑन जट्टा 3 नूं बड़ी वड्डी हाइप दित्ती गई, लोकां नूं लग्गिया वी आमिर खान फिल्म दा ट्रेलर रिलीज़ कर रिहा आ, फिल्म तां वाकिया ही घेंट होणी आ, साडे हीरो साहब गिप्पी गरेवाल बिग बॉस विच वी गेड़ी लाया, सलमान भाई दे वी सोले गा के आ गए, फिर कपिल शर्मा दे शो विच चले गए। लोकां नूं इक भुलेखा जिहा लग्गिया वी बड़ी वड्डी फिल्म आ, जिहड़े बॉलीवुड दे एडे एडे स्टार इस फिल्म नूं प्रमोट कर रहे आ। इह नहीं पता सी वी इहनां स्टारां ने वी इहनां तों पैसे झाड़े आ। इहो जिहा जिमिक जां इहो जिहा भुलेखा तुसीं इक दो वार तां दर्शकां नूं पा सकदे आ, पर इह हमेशा नहीं चलदा, हमेशा तां फिल्म ही चलनी आ। ते दूजी फिल्म मौजां ही मौजां विच तां इहनां ने उदों भी उत्तों दी छाल मारती, देखिया वी इहनां नूं छाल मारदे कितें असीं हवा च ही ना रह जाइए और इह हवा च ही रह गए। दर्शक सिनेमिआं विच वड़िया नहीं ते हवा च उड़दे उड़दे पता नहीं कित्थे डिग पए। बड़े झूठे चार्टर्ड प्लेनां दे लए सलमान भाई तों फिल्म दा ट्रेलर रिलीज़ कराया, संजय दत्त साहब फिल्म दे प्रीमियर ते गेड़ी जी ला के फोटोआं खिचा के चले गए। इहनां नूं लग्गिया वी इहनां एक्टरां दे नां ते ही दर्शकां ने तां फिर साडी वाह वाह करा देनी आ। ते फिल्म की हशर होया तुसीं भी देख लिया आ, इन्हां ने भी देख लिया आ, ते असीं तां वेख ही रहे हां। दोस्तों मैं कोई गिप्पी गरेवाल दे खिलाफ नहीं हां, सुनखा एक्टर आ। इन्नी गल जरूर कदे कदे कह दिंदे आ असीं कि थोड़ा जिहा अपनी एक्टिंग नूं होर इंप्रूव करो जिहड़ी इन्हां नूं दुखदी आ, च
ਚੰਗੀਆਂ ਫਿਲਮਾਂ ਬਣਾਓ, ਉਹ ਗੱਲ ਵੀ ਇਹਨਾਂ ਨੂੰ ਬੁਰੀ ਲੱਗਦੀ ਆ। ਅਸੀਂ ਤਾਂ ਇਹਨਾਂ ਦੀਆਂ ਚੰਗੀਆਂ ਫਿਲਮਾਂ ਦੀ ਤਾਰੀਫ ਵੀ ਕੀਤੀ ਆ, ਸਾਡੇ ਪਿਛਲੇ ਰਿਵਿਊਜ ਵੇਖ ਲਓ, ਪਰ ਇਹਨਾਂ 'ਚ ਅਹੰਕਾਰ ਇੰਨਾ ਆ ਗਿਆ ਸੀ, ਇੰਨੀ ਅੱਤ ਮਚਾ ਲਈ ਸੀ। ਔਰ ਕਹਿੰਦੇ ਆ ਨਾ ਅੱਤ ਖੁਦਾ ਦਾ ਵੈਰ। ਤੇ ਦੋਸਤੋ ਅੱਜ ਮੈਂ ਤੁਹਾਨੂੰ ਦੱਸਦਾ ਆ ਕਿ ਪਹਿਲਾਂ ਸਾਡੇ ਚੈਨਲ ਦਾ ਨਾਂ ਹੁੰਦਾ ਸੀ ਪੰਜਾਬੀ ਸਿਨੇਮਾ ਅਪਡੇਟ। ਤੇ ਚੰਡੀਗੜ੍ਹ ਵਿੱਚ ਇੱਕ ਕੰਪਨੀ ਆ ਜਿਹਦਾ ਤੁਸੀਂ ਫਿਲਮ ਦੇ ਸ਼ੁਰੂ ਵਿੱਚ ਦੇਖਿਆ ਵੀ ਹੋਊਗਾ, ਕਈ ਵਾਰੀ ਉਹਦਾ ਨਾਂ ਵੀ ਆਉਂਦਾ ਆ, ਉਹਦਾ ਵੀ ਨਾਂ ਦੱਸ ਦਿੰਦੇ ਆ। ਉਹਦਾ ਨਾਂ ਹੈਗਾ ਸੀ ਬਾਈਟ। ਤੇ ਇਹ ਸੀ ਬਾਈਟਸ ਵਾਲੇ ਚੈੱਕ ਕਰਦੇ ਆ ਇਹਨਾਂ ਦਾ ਕਿਤੇ ਗਾਣਾ ਤਾਂ ਨਹੀਂ ਕਿਸੇ ਨੇ ਵਜਾ ਲਿਆ, ਕਾਪੀ ਰਾਈਟ ਹੁੰਦੇ ਆ, ਇਹਨਾਂ ਦੀਆਂ ਫੋਟੋ ਤਾਂ ਨਹੀਂ ਕਿਸੇ ਨੇ ਵਰਤ ਲਈਆਂ, ਕਾਪੀ ਰਾਈਟ ਹੁੰਦੀਆਂ ਆ। ਪਰ ਅਸੀਂ ਕਿਉਂਕਿ ਕੈਰੀ ਔਨ ਜੱਟਾ ਦੇ ਰਿਵਿਊਜ ਠੀਕ ਨਹੀਂ ਸੀ ਕੀਤੇ, ਤਾਂ ਇਹਨਾਂ ਨੇ ਉਹ ਫਿਲਮ ਦੇ ਜਿਹੜੇ ਪੋਸਟਰ ਹੁੰਦੇ ਆ ਨਾ, ਜਿਹਨਾਂ ਲਈ ਇਹ ਦੁੱਕੀ ਤਿੱਕੀ ਬੰਦਿਆਂ ਨੂੰ ਵੀ ਅਪੀਲਾਂ ਕਰਦੇ ਰਹਿੰਦੇ ਆ ਵੀ ਸਾਡਾ ਪੋਸਟਰ ਵੱਧ ਤੋਂ ਵੱਧ ਸ਼ੇਅਰ ਕਰੋ, ਫੇਸਬੁੱਕ ਉੱਤੇ ਕਰੋ, ਫਲਾਨੀ ਜਗ੍ਹਾ ਕਰੋ, ਧਮਕੜੀ ਜਗ੍ਹਾ ਕਰੋ, ਕਿਉਂਕਿ ਇਹਨਾਂ ਦੇ ਦੋ ਤਿੰਨ ਪੋਸਟਰ ਆਪਣੀ ਸਮੀਖਿਆ ਵਿੱਚ ਉਹਨਾਂ ਨੂੰ ਰੈਫਰੈਂਸ ਦੇ ਤੌਰ 'ਤੇ ਵਰਤ ਲਿਆ। ਤਾਂ ਇਹਨਾਂ ਨੇ ਉਸ ਰੈਫਰੈਂਸ ਨੂੰ ਆਧਾਰ ਬਣਾ ਕੇ ਕਾਪੀਰਾਈਟ ਦਾ ਇਸ਼ੂ ਬਣਾ ਕੇ ਸਾਡਾ ਚੈਨਲ ਬੰਦ ਕਰਵਾ ਦਿੱਤਾ। ਅਸੀਂ ਯੂਟਿਊਬ ਵਾਲਿਆਂ ਨੂੰ ਦੱਸਿਆ ਵੀ ਇਹ ਤਾਂ ਅਸੀਂ ਪੋਸਟਰ ਵਰਤੇ ਆ, ਉਹ ਕਹਿੰਦੇ ਜੀ ਸੀ ਬਾਈਟਸ ਵਾਲੇ ਨਾਲ ਗੱਲ ਕਰੋ, ਸਾਨੂੰ ਮੇਲ ਭੇਜਤੀ। ਅਤੇ ਭਾਈ ਸੀ ਬਾਈਟਸ ਵਾਲਿਆ, ਤੁਸੀਂ ਬਾਈਟਸ ਜਿੰਨੇ ਮਰਜ਼ੀ ਮਾਰੀ ਚੱਲੋ, ਤੁਸੀਂ ਚੈਨਲ ਸਾਡਾ ਜਿੰਨੀ ਵਾਰੀ ਮਰਜ਼ੀ ਬੰਦ ਕਰਵਾ ਲਿਓ, ਪਰ ਅਸੀਂ ਸੱਚ ਬੋਲਣੋਂ ਨਹੀਂ ਹਟਣਾ। ਅਸੀਂ ਤਾਂ ਮਾੜੀ ਫਿਲਮ ਨੂੰ ਮਾੜੀ ਕਹਿਣਾ ਅਤੇ ਚੰਗੀ ਨੂੰ ਚੰਗੀ ਕਹਿਣਾ। ਅਤੇ ਗਿੱਪੀ ਗਰੇਵਾਲ ਨਾਲ ਵੀ ਮੈਂ ਅੱਜ ਵੀ ਕਹਿੰਦਾ ਹਾਂ ਵੀ ਉਹ ਵਧੀਆ ਫਿਲਮ ਬਣਾਊਗਾ, ਅਸੀਂ ਉਹਨੂੰ ਵਧੀਆ ਕਹਾਂਗੇ। ਉਹਦੇ ਬੱਚੇ ਨੇ ਇੱਕ ਦੋ ਫਿਲਮਾਂ 'ਚ ਬਹੁਤ ਵਧੀਆ ਕੰਮ ਕੀਤਾ ਆ, ਅਸੀਂ ਉਹਦੀ ਰੱਜ ਕੇ ਤਾਰੀਫ ਕੀਤੀ ਆ। ਪਰ ਜੇ ਤੁਸੀਂ ਕਹਿੰਦੇ ਹਾਂ ਵੀ ਮੈਂ ਖੁਦਾ ਹਾਂ, ਜਦ ਬੰਦਾ ਖੁਦਾ ਬਣ ਜਾਂਦਾ ਆ ਨਾ, ਤਾਂ ਫਿਰ ਦੇਖ ਹੀ ਲਿਆ ਵੀ ਆਹ ਕੀ ਕੁਛ ਹੁੰਦਾ ਆ। ਦੋਸਤੋ ਜੋ ਕੁਛ ਹੋਇਆ ਮੈਂ ਉਹਦੇ ਹੱਕ ਵਿੱਚ ਨਹੀਂ ਹਾਂ, ਪਰ ਇੱਕ ਦਰਦ ਜ਼ਰੂਰ ਆ ਬਈ ਆਹ ਜਿਹੜੇ ਨਵੇਂ ਸਾਡੇ ਸਿਨੇਮੇ ਦੇ ਆਪਣੇ ਆਪ ਨੂੰ ਥੰਮ ਕਹਾਉਣ ਲੱਗ ਪਏ ਆ, ਉਹ ਕਹਿੰਦੇ ਆ ਵੀ ਬਸ ਅਸੀਂ ਅਸੀਂ ਹਾਂ, ਹੁਣ ਦੇਖੋ ਅਸੀਂ ਬਾਕੀਆਂ ਨੂੰ ਥੱਲੇ ਕਿੱਦਾਂ ਲਾਉਂਦੇ। ਭਾਈ ਅਸੀਂ ਤਾਂ ਅੱਜ ਵੀ ਬੋਲ ਰਹੇ ਹਾਂ, ਅਸੀਂ ਚੰਗੇ ਸਿਨੇਮੇ ਬਾਰੇ ਚੰਗਾ ਬੋਲ ਰਹੇ ਹਾਂ ਅਤੇ ਮਾੜੇ ਸਿਨੇਮੇ ਬਾਰੇ ਮਾੜਾ ਬੋਲ ਰਹੇ ਹਾਂ। ਲੇਕਿਨ ਗਿੱਪੀ ਗਰੇਵਾਲ ਨਾਲ ਸਾਡੀ ਪੂਰੀ ਹਮਦਰਦੀ ਆ, ਅਤੇ ਨਾਲ ਉਹਨੂੰ ਅਸੀਂ ਸਲਾਹ ਵੀ ਦੇਣੀ ਚਾਹਾਂਗੇ ਵੀ ਥੋੜ੍ਹਾ ਜਿਹਾ ਨਿਭ ਕੇ ਚੱਲ ਭਾਈ, ਥੋੜ੍ਹਾ ਜਿਹਾ ਮਿੱਠਤ ਨੀਵੀਂ ਨਾਨਕਾ 'ਤੇ ਵੀ ਅਮਲ ਕਰ ਲੈ। ਬੰਦੇ ਦਾ ਮਾੜਾ ਚੰਗਾ ਸਮਾਂ ਤਾਂ ਆਉਂਦਾ ਰਹਿੰਦਾ ਆ। ਜੇ ਫਿਲਮਾਂ ਬਣਾਉਂਦੇ ਹਾਂ ਤਾਂ ਫਿਲਮਾਂ ਬਾਰੇ ਆਲੋਚਨਾ ਸੁਣਨ ਦੀ ਸਮਰੱਥਾ ਵੀ ਰੱਖੋ। ਅਸੀਂ ਤਾਂ ਤੁਹਾਡੇ ਨਾਲੋਂ ਕਿਤੇ ਵੱਡਾ ਦੌਰ ਦੇਖਿਆ ਆ, ਅਸੀਂ ਪਹਿਲੇ ਸਮੇਂ ਦੀਆਂ ਬਹੁਤ ਵੱਡੀਆਂ ਵੱਡੀਆਂ ਪੰਜਾਬੀ ਫਿਲਮਾਂ ਨੂੰ ਚੰਗਾ ਵੀ ਆਖਿਆ ਅਤੇ ਬੁਰੀਆਂ ਨੂੰ ਬੁਰਾ ਵੀ ਆਖਿਆ, ਪਰ ਕਦੇ ਕਿਸੇ ਫਿਲਮਕਾਰ ਨੇ ਇੱਦਾਂ ਨਹੀਂ ਸੀ ਕੀਤਾ, ਕਦੇ ਕਿਸੇ ਨੇ ਸਾਡੀ ਅਖਬਾਰਾਂ 'ਚ ਜਾ ਕੇ ਸ਼ਿਕਾਇਤ ਹੀ ਨਹੀਂ ਸੀ ਕੀਤੀ, ਖਾਸ ਕਰ ਰਿਵਿਊ ਬਾਰੇ ਤਾਂ ਨਹੀਂ ਸੀ ਕੀਤੀ। ਪਰ ਤੁਸੀਂ ਹੱਥ ਕੰਡੇ ਅਪਣਾਉਣ ਲੱਗ ਪਏ, ਤੁਸੀਂ ਕਿਹਾ ਜੀ ਚੈਨਲ ਬੰਦ ਕਰਾ ਦਿਓ। ਚਲੋ ਕੋਈ ਨਹੀਂ, ਸਿਰ ਮੱਥੇ ਭਾਈ ਅਸੀਂ ਵਾਲੇ ਨੂੰ ਕਹੋ ਵੀ ਹੋਰ ਲੋਕਾਂ ਦੇ ਵੀ ਬੰਦ ਕਰਵਾਈ ਜਾਏ, ਉਹਦਾ ਕੰਮ ਆ ਬਈ, ਉਹਨੂੰ ਤੁਸੀਂ ਪੈਸਾ ਦਿੰਦੇ ਆ। ਪਰ ਨਾ ਤਾਂ ਅਸੀਂ ਤੁਹਾਡੇ ਲਈ ਕੁਛ ਬੁਰਾ ਸੋਚਦੇ ਹਾਂ, ਅਸੀਂ ਤਾਂ ਹਮੇਸ਼ਾ ਹੀ ਤੁਹਾਨੂੰ ਇਹ ਸਲਾਹ ਦਿੰਦੇ ਹਾਂ ਬਈ ਚੱਜ ਦੀਆਂ ਫਿਲਮਾਂ ਬਣਾਓ। ਜੇ ਆ ਤੁਸੀਂ ਗੰਦ ਲਿਖਣ ਵਾਲੇ ਲੇਖਕ ਫੜੇ ਆ ਤਾਂ ਅਸੀਂ ਜੇ ਉਹਨਾਂ ਦਾ ਵਿਰੋਧ ਕਰਦੇ ਹਾਂ, ਇਹੋ ਜਿਹਾ ਗੰਦ ਸਿਨੇਮੇ ਨੂੰ ਵਿਕਸਿਤ ਨਹੀਂ ਕਰਦਾ। ਉਲਟਾ ਕਈ ਵਾਰ ਪਰਿਵਾਰ ਨਾਲ ਫਿਲਮ ਦੇਖਣ ਗਿਆ ਬੰਦਾ ਤਾਂ ਸ਼ਰਮਸਾਰ ਹੀ ਹੋ ਜਾਂਦਾ ਵੀ ਮੈਂ ਹੁਣ ਸੀਟ ਛੱਡ ਕੇ ਭੱਜ ਜਾਵਾਂ। ਚੰਗਾ ਸਿਨੇਮਾ ਬਣਾਓ, ਚੰਗੇ ਸਿਨੇਮੇ ਦੀ ਅਸੀਂ ਤਾਰੀਫ ਵੀ ਕਰਾਂਗੇ। ਅਤੇ ਬਾਕੀ ਜਿਹੜਾ ਆਹ ਛਤੀਰਾਂ ਨੂੰ ਜੱਫੇ ਮਾਰਨੇ, ਪਹਿਲਾਂ ਤਾਂ ਸਲਮਾਨ ਬਾਈ ਦੇ ਸੋਹਲੇ ਗਾਏ ਜਾਂਦੇ ਸੀ, ਤੇ ਹੁਣ ਕਹਿੰਦੇ ਜੀ ਮੈਂ ਤਾਂ ਸਲਮਾਨ ਬਾਈ ਦਾ ਦੋਸਤ ਹੀ ਹੈ ਨਹੀਂ, ਇਹ ਹਵਾ ਵੀ ਬੜੀ ਛੇਤੀ ਨਿਕਲ ਜਾਂਦੀ ਆ। ਟੋ ਨਾ, ਥੋੜਾ ਡਟੋ, ਜੋ ਪੰਜਾਬ ਵਿੱਚ ਹੋ ਰਿਹਾ ਆ ਜਾਂ ਇਹ ਜਿਹੜੀ ਗੈਂਗ ਵਾਰ ਆ ਉਹਦੇ ਅਸੀਂ ਹੱਕ 'ਚ ਨਹੀਂ। ਤੇ ਦੋਸਤੋ ਸਾਡੇ ਇੱਥੇ ਇੱਕ ਅੱਧਾ ਹੀ ਗਰੁੱਪ ਆ ਜਿਹੜਾ ਆਪਣੇ ਆਪ ਨੂੰ ਪੰਜਾਬੀ ਸਿਨੇਮੇ ਦਾ ਮਾਫੀਆ ਸਮਝੀ ਬੈਠਾ ਆ। ਅਸੀਂ ਜ਼ਰੂਰੀ ਨਹੀਂ ਵੀ ਹਰ ਬੰਦੇ ਦੀ ਤਾਰੀਫ ਹੀ ਕਰੀਏ। ਅਮਰਿੰਦਰ ਗਿੱਲ ਨੇ ਲੀਕ ਤੋਂ ਹਟਵੀਆਂ ਫਿਲਮਾਂ ਦਿੱਤੀਆਂ, ਉਹਦੀਆਂ ਜਿਹੜੀਆਂ ਫਿਲਮਾਂ ਚੰਗੀਆਂ ਸੀ ਅਸੀਂ ਤਾਰੀਫ ਵੀ ਰੱਜ ਕੇ ਕੀਤੀ ਆ, ਕੋਈ ਸਾਨੂੰ ਨਹੀਂ ਚੰਗੀ ਲੱਗੀ, ਕਦੇ ਉਹਨੇ ਉਹਦਾ ਵਿਰੋਧ ਨਹੀਂ ਕੀਤਾ, ਕਦੇ ਉਹਨੇ ਇਹ ਨਹੀਂ ਕਿਹਾ ਵੀ ਤੁਸੀਂ ਇੱਦਾਂ ਕਿਉਂ ਲਿਖਦੇ ਆ, ਕਦੇ ਉਹਨੇ ਸਾਨੂੰ ਗਾਲਾਂ ਨਹੀਂ ਕਢਵਾਈਆਂ। ਸਗੋਂ ਕਿ ਜਿਹੜਾ ਚੰਗਾ ਡਾਇਰੈਕਟਰ ਹੁੰਦਾ ਆ ਜਾਂ ਚੰਗਾ ਪ੍ਰੋਡਿਊਸਰ ਹੁੰਦਾ ਆ, ਉਹ ਸਾਡੀ ਸਮੀਖਿਆ ਨੂੰ ਸੀਰੀਅਸਲੀ ਲੈਂਦਾ ਆ, ਉਹ ਸੋਚਦਾ ਆ ਵੀ ਇਹਨਾਂ ਨੇ ਇਹ ਲਿਖਿਆ ਆ ਜਾਂ ਇਹ ਬੋਲਿਆ ਆ, ਇਹ ਕਿਉਂ ਬੋਲਿਆ ਆ। ਪਰ ਨਹੀਂ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਦਾ, ਮੈਨੂੰ ਪ੍ਰੀਮੀਅਰ 'ਤੇ ਬੁਲਾ ਲਿਆ, ਫਿਲਮ ਸੀ ਅਰਦਾਸ ਕਰਾਂ, ਮੈਂ ਫਿਲਮ ਵੇਖੀ ਅਤੇ ਮੈਂ ਇੰਨੀ ਗੱਲ ਲਿਖ ਬੈਠਾ ਵੀ ਅਰਦਾਸ ਕਰਾਂ ਇੱਕ ਬਹੁਤ ਵਧੀਆ ਫਿਲਮ ਆ, ਪਰ ਅਰਦਾਸ ਜਿੰਨੀ ਨਹੀਂ। ਦੱਸੋ ਇਸ ਗੱਲ ਦੀ ਵੀ ਇਹਨਾਂ ਨੂੰ ਤਕਲੀਫ ਹੋ ਗਈ। ਜਿਸ ਬੰਦੇ ਨੇ ਮੈਨੂੰ ਬੁਲਾਇਆ ਸੀਗਾ ਪ੍ਰੀਮੀਅਰ 'ਤੇ, ਉਹ ਵੀ ਕਹਿੰਦਾ ਜੀ ਉਹ ਜੀ ਗਿੱਪੀ ਸਾਹਿਬ ਕਹਿੰਦੇ ਆਹ ਕੀ ਹੋ ਗਿਆ। ਅਤੇ ਦੋਸਤੋ ਆਪਾਂ ਤਾਂ ਉਸ ਦਿਨ ਤੋਂ ਬਾਅਦ ਕਸਮ ਹੀ ਖਾ ਲਈ ਵੀ ਹੁਣ ਕਿਸੇ ਫਿਲਮ ਦੇ ਪ੍ਰੀਮੀਅਰ 'ਤੇ ਨਹੀਂ ਜਾਣਾ।
ਪੱਲਿਓਂ ਟਿਕਟ ਖਰਚ ਕੇ ਫਿਲਮ ਵੇਖ ਕੇ ਉਹਦੀ ਸਮੀਖਿਆ ਕਰਨੀ ਆ ਅਤੇ ਜਿੱਦਾਂ ਸਾਨੂੰ ਲੱਗੀ ਚੰਗੀ ਲੱਗੀ ਜਾਂ ਮਾੜੀ ਲੱਗੀ ਉਹ ਹੀ ਅਸੀਂ ਉਹਦੇ ਬਾਰੇ ਕਹਾਂਗੇ। ਹੱਦ ਹੋ ਗਈ ਆ, ਮੈਂ ਇਹ ਨਹੀਂ ਕਹਿੰਦਾ ਸਾਰੇ ਡਾਇਰੈਕਟਰ ਇਹ ਸੋਚਦੇ ਆ। ਹਾਲ ਵਿੱਚ ਹੀ ਫਿਲਮ ਰਿਲੀਜ਼ ਹੋਈ ਆ, ਪਰਿੰਦਾ ਪਾਰ ਗਿਆ, ਫਿਲਮ ਨਹੀਂ ਚੱਲੀ, ਦਰਸ਼ਕ ਨਹੀਂ ਗਿਆ, ਔਰ ਅਸੀਂ ਤਾਂ ਫਿਲਮ ਦੇ ਡਾਇਰੈਕਟਰ ਛੇਤੀ ਚੌਧਰੀ ਨਾਲ ਗੱਲਬਾਤ ਵੀ ਕੀਤੀ ਵੀ ਇਹ ਕੀ ਹੋ ਗਿਆ ਆ। ਉਹ ਵੀ ਚੰਗੀਆਂ ਫਿਲਮਾਂ ਬਣਾਉਂਦਾ ਰਿਹਾ ਆ, ਅਸੀਂ ਉਹਦੀਆਂ ਚੰਗੀਆਂ ਫਿਲਮਾਂ ਨੂੰ ਚੰਗੀਆਂ ਵੀ ਆਖਿਆ ਆ, ਪਰ ਫਿਲਮ 'ਤੇ ਵਾਰਤਾ ਹੋਣੀ ਚਾਹੀਦੀ ਆ, ਸੰਵਾਦ ਹੋਣਾ ਚਾਹੀਦਾ ਆ। ਇਹ ਥੋੜ੍ਹੋ ਵੀ ਤੁਸੀਂ ਉੱਠ ਕੇ ਜਿੰਨੇ ਆ ਚਮਚੇ ਕੜਛੀਆਂ ਰੱਖੇ ਆ ਉਹਨਾਂ ਨੂੰ ਲਾ ਦਿਓ ਵੀ ਗਾਲਾਂ ਕੱਢੋ ਇਹਨਾਂ ਨੂੰ, ਅਤੇ ਸਾਡਾ ਤੁਸੀਂ ਚੈਨਲ ਬੰਦ ਕਰਵਾਓ, ਸ਼ਿਕਾਇਤਾਂ ਲਾਓ, ਲਾਈ ਚੱਲੋ ਭਾਈ। ਇੱਦਾਂ ਨਹੀਂ, ਤੁਹਾਡਾ ਵੀ ਕੁਛ ਨਹੀਂ ਬਣਨਾ, ਪੰਜਾਬੀ ਸਿਨੇਮੇ ਦਾ ਵੀ ਕੁਛ ਨਹੀਂ ਬਣਨਾ, ਅਤੇ ਰਿਜ਼ਲਟ ਤੁਸੀਂ ਦੇਖੀ ਜਾ ਰਹੇ ਆ। ਠੀਕ ਆ, ਇੱਕ ਅੱਧੀ ਫਿਲਮ ਚੱਲ ਵੀ ਜਾਂਦੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਸਮੀਖਿਆ 'ਤੇ ਜਿਹੜੀ ਫਿਲਮ ਆ ਦਰਸ਼ਕ ਵੇਖਦਾ ਆ, ਪਰ ਅਸੀਂ ਤਾਂ ਆਪਣੇ ਵੱਲੋਂ ਇੱਕ ਫਿਲਮ ਬਾਰੇ ਆਪਣਾ ਨਜ਼ਰੀਆ ਦੇਣਾ ਆ, ਉਹਨੂੰ ਤਾਂ ਤੁਸੀਂ ਸੁਣ ਲਓ, ਕੋਈ ਬਰਦਾਸ਼ਤ ਕਰਨ ਦੀ ਵੀ ਸਮਰੱਥਾ ਰੱਖੋ। ਅਤੇ ਦੋਸਤੋ, ਆਹ ਜਿਹੜੀ ਘਟਨਾ ਜਿੱਪੀ ਗਰੇਵਾਲ ਸਾਹਿਬ ਨਾਲ ਪਿੱਛੇ ਜਿਹੇ ਵਾਪਰੀ ਆ, ਇਸ ਦੀ ਮੈਂ ਨਿਖੇਧੀ ਕਰਦਾ ਹਾਂ, ਪਰ ਇਹਦੇ ਪਿੱਛੇ ਵੀ ਕਈ ਕਾਰਨ ਆ। ਜਿਹੜਾ ਬਾਉਂਸਰ ਕਲਚਰ ਪੰਜਾਬ ਵਿੱਚ ਆਇਆ, ਇਹਦੇ 10-10 ਬਾਉਂਸਰ ਲੈ ਕੇ ਅਤੇ ਆਪਣੀ ਹਾਈਪ ਬਣਾਉਂਦੇ ਫਿਰਦੇ ਸੀ, ਅਤੇ ਉੰਨੀ ਦੇਰ ਐਕਟਰ ਘੈਂਟ ਹੀ ਨਹੀਂ ਲੱਗਦਾ ਜਿੰਨੀ ਦੇਰ ਪੰਜ ਬੰਦੇ ਇੱਧਰ ਕਾਲੇ ਕੱਪੜੇ ਪਾ ਕੇ ਅਤੇ ਪੰਜ ਇੱਧਰ ਤੁਰੇ ਜਾਣ। ਇਹ ਬਾਉਂਸਰ ਕਲਚਰ ਬਾਰੇ ਵੀ ਬੜੇ ਕਿੱਸੇ ਸੁਣਨ ਨੂੰ ਮਿਲੇ ਆ, ਉਹ ਵੀ ਤੁਹਾਨੂੰ ਦੱਸਾਂਗੇ ਕਿ ਇਹ ਲੋਕ ਕਿਵੇਂ ਬਾਉਂਸਰਾਂ ਨਾਲ ਆਪਣਾ ਸ਼ੋਅ ਆਫ ਕਰਨ ਲਈ ਪ੍ਰੋਡਿਊਸਰ ਦਾ ਖੂਨ ਪੀਂਦੇ ਰਹੇ ਆ, ਕਿਸੇ ਅਗਲੇ ਐਪੀਸੋਡ 'ਚ ਇਹ ਵੀ ਦੱਸਾਂਗਾ। ਪਰ ਮੇਰੀ ਗਿੱਪੀ ਗਰੇਵਾਲ ਨੂੰ ਵੀ ਬੇਨਤੀ ਆ, ਮੇਰੀ ਹੋਰ ਵੀ ਜਿਹੜੇ ਇਹੋ ਜਿਹੇ ਐਕਟਰ ਆ ਜਿਹੜੇ ਕਹਿੰਦੇ ਬਾਉਂਸਰਾਂ ਤੋਂ ਬਿਨਾਂ ਟੌਹਰ ਨਹੀਂ ਬਣਦੀ, ਘੈਂਟ ਲੱਗਣਾ ਚਾਹੀਦਾ ਆ, ਇਹ ਘੈਂਟਿਜ਼ਮ ਵੀ ਛੱਡ ਦਿਓ ਅਤੇ ਬਾਉਂਸਰਪੁਣਾ ਵੀ ਛੱਡ ਦਿਓ ਅਤੇ ਆਪਣੇ ਕੰਮ ਵੱਲ ਧਿਆਨ ਦਿਓ ਨਾ, ਇੱਕ ਵਧੀਆ ਐਕਟਰ ਪ੍ਰੂਵ ਕਰੋ। ਤੁਸੀਂ ਵਧੀਆ ਐਕਟਿੰਗ ਕਰੋਗੇ, ਵਧੀਆ ਫਿਲਮ ਬਣਾਓਗੇ ਤਾਂ ਤੁਹਾਨੂੰ ਦਰਸ਼ਕਾਂ ਨੇ ਸਿਰ ਮੱਥੇ ਵੀ ਲੈ ਲੈਣਾ ਆ, ਤੁਹਾਡੀ ਪਾਪੂਲੈਰਿਟੀ ਵੀ ਵੱਧ ਜਾਣੀ ਆ, ਨਹੀਂ ਤਾਂ ਆਹ ਕੁਛ ਹੀ ਹੋਣਾ ਆ। ਅੱਤ ਨਾ ਮਚਾਓ, ਕਹਿੰਦੇ ਨਾ ਅੱਤ ਖੁਦਾ ਦਾ ਵੈਰ ਹੁੰਦਾ ਆ। ਆ ਤੁਸੀਂ ਜਿਹੜੀ ਇਸ ਸਾਲ 'ਚ 6 ਮਹੀਨੇ ਪਹਿਲਾਂ ਸਾਡੇ ਨਾਲ ਵੀ ਅੱਤ ਕੀਤੀ, ਪਰ ਅਸੀਂ ਹੱਸ ਕੇ ਉਹ ਤੁਹਾਡੀ ਅੱਤ ਸਵੀਕਾਰ ਕਰ ਲਈ, ਇਹ ਕੋਈ ਚੰਗੀ ਗੱਲ ਨਹੀਂ। ਇਹ ਜਿਹੜੀ ਅੱਤ ਆ, ਅੱਤ ਹੀ ਹੁੰਦੀ ਅਤੇ ਅੱਤ ਖੁਦਾ ਦਾ ਵੈਰ ਹੁੰਦਾ ਆ। ਦੋਸਤੋ, ਪੰਜਾਬੀ ਸਿਨੇਮੇ ਵਿੱਚ ਬਹੁਤ ਹੀ ਤਰ੍ਹਾਂ ਦਾ ਤੜਮੱਚ ਜਿਹਾ ਮਚਿਆ ਆ, ਨਾ ਤਾਂ ਇਹ ਲੋਕ ਵਧੀਆ ਸਕ੍ਰਿਪਟ ਬਾਰੇ ਜਾਂ ਵਧੀਆ ਸਿਨੇਮੇ ਬਾਰੇ ਕੁਛ ਸੋਚਦੇ ਆ, ਬਸ ਜਾਂ ਨੋਟ ਇਕੱਠੇ ਕਰੋ ਜਾਂ ਆਪਣੀ ਧੌਂਸ ਬਣਾਓ, ਆਪਣੀ ਫੋਕੀ ਟੌਹਰ ਬਣਾਓ, ਇਹੀ ਇਹਨਾਂ ਦਾ ਮਿਸ਼ਨ ਆ। ਦੋਸਤੋ, ਆਪਾਂ ਤਾਂ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ, ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਹੀ ਜਾਣਾ ਆ। ਅਤੇ ਇਸ ਐਪੀਸੋਡ ਦੇ ਅੰਤ ਵਿੱਚ ਮੈਂ ਜਿਹੜੇ ਸਾਡੇ ਨਵੇਂ ਦਰਸ਼ਕ ਆ, ਨਵੇਂ ਵਿਊਅਰ ਆ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਫਟਾਫਟ ਆ ਹੇਠਾਂ ਘੰਟੀ 'ਤੇ ਉਂਗਲ ਲਾਉਣੀ ਨਾ ਭੁੱਲਿਓ, ਅਤੇ ਅਸੀਂ ਇਸੇ ਤਰ੍ਹਾਂ ਸਿਨੇਮੇ ਦਾ ਸੱਚ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।